ਤਾਂ ਓਨਟਾਰੀਓ ਸਰਕਾਰ ਵੱਲੋਂ ਪ੍ਰੋਵਿੰਸ ਵਿੱਚ ਪੁਲਿਸ ਸੰਬੰਧੀ ਨਿਯਮਾਂ ਦੀ ਓਵਰਹੌਲਿੰਗ ਲਈ ਬਿੱਲ ਪਾਸ ਕੀਤਾ ਗਿਆ। ਸਰਕਾਰ ਵੱਲੋਂ ਇਹ ਵੀ ਆਖਿਆ ਜਾ ਰਿਹਾ ਹੈ ਕਿ ਇਸ ਨਾਲ ਕਾਨੂੰਨ ਲਾਗੂ ਕਰਨ ਲਈ ਦੂਰਅੰਦੇਸ਼ੀ ਵਿੱਚ ਵਾਧਾ ਹੋਵੇਗਾ ਤੇ ਅਧਿਕਾਰੀਆਂ ਦੀਆਂ ਡਿਊਟੀਆਂ ਨੂੰ ਮੁੜ परिभाषित किया जाएगा। बिल 175 जिसनूं सेफर ओनटारियो एक्ट का नां दिता गया वीरवार नूं विधान सभा विच पास कर दिता गया। पिछले 25 सालों तो भी वध समय तो पुलिस सर्विसिज एक्ट विच पहली अपडेट है। इन्हां अहम तब्दीलियां विच पुलिस दीयां 3 ओवरसाइट एजेंसीज दे पसार ਉਹ ਕਿਹੋ ਜਿਹੇ ਮਾਮਲਿਆਂ ਦੀ ਜਾਂਚ ਕਰ ਸਕਦੇ ਹਨ, ਉਹਨਾਂ ਦੇ ਵਿੱਚ ਵਾਧਾ ਕੀਤੇ ਜਾਣ ਦੇ ਨਾਲ-ਨਾਲ ਉਹਨਾਂ ਦੀ ਜਵਾਬਦੇਹੀ ਵਿੱਚ ਵੀ ਵਾਧਾ ਕੀਤਾ ਜਾਵੇਗਾ। ਕਮਿਊਨਿਟੀ ਸੇਫਟੀ ਐਂਡ ਕਾਰਪੋਰੇਸ਼ਨਲ ਸਰਵਿਸਿਜ਼ ਮੰਤਰਾਲੇ ਦਾ ਕਹਿਣਾ ਹੈ ਕਿ ਪਿਛਲੇ ਸਾਲ ਜਦੋਂ ਇਸ ਬਿੱਲ ਨੂੰ ਪੇਸ਼ ਕੀਤਾ ਗਿਆ ਸੀ ਤਾਂ ਪੁਲਿਸ ਐਸੋਸੀਏਸ਼ਨਸ ਵੱਲੋਂ ਉਠਾਇਆ ਗਿਆ ਚਿੰਤਾਵਾਂ ਤੋਂ ਬਾਅਦ ਹੀ ਉਹਨਾਂ ਇਸ ਦਾ ਮੁਲਾਂਕਣ ਕੀਤਾ। ਪਰ ਇਹਨਾਂ ਪੁਲਿਸ ਐਸੋਸੀਏਸ਼ਨਸ ਦਾ ਕਹਿਣਾ ਹੈ ਕਿ ਅਜੇ ਵੀ ਇਸ ਬਿੱਲ ਬਾਰੇ ਉਹਨਾਂ ਨੂੰ ਹਿਚਕਿਚਾਹਟ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਨਿੱਜੀਕਰਨ ਦੇ ਦਰਵਾਜ਼ੇ ਖੁੱਲ ਜਾਣਗੇ, ਅਧਿਕਾਰੀਆਂ ਦੀਆਂ ਡਿਊਟੀਆਂ ਨੂੰ ਮੁੜ ਪ੍ਰਭਾਸ਼ਿਤ ਕੀਤਾ ਜਾਵੇਗਾ ਤੇ ਹੋਰਨਾਂ ਨੂੰ ਆਊਟਸੋਰਸਿੰਗ ਲਈ ਰੈਫਰ ਕੀਤਾ ਜਾਵੇਗਾ। ਅਟਾਰਨੀ ਜਨਰਲ ਯਾਸਰ ਨਕਵੀ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਪ੍ਰੋਵਿੰਸ ਦੇ ਪੁਲਿਸਿੰਗ ਕਾਨੂੰਨ ਨੂੰ ਅਪਡੇਟ ਕੀਤੇ ਜਾਣ ਦੀ ਲੋੜ ਸੀ। ਇਹ ਕੁਝ ਹੀ ਮਹੀਨਿਆਂ ਵਿੱਚ ਪ੍ਰਭਾਵੀ ਹੋ ਜਾਣਗੇ। ਇਸ ਨਾਲ ਆਧੁਨਿਕ ਯੁੱਗ ਵਿੱਚ ਫੋਰਸ ਨੂੰ ਆਪਣਾ ਕੰਮ ਪ੍ਰਭਾਵਸ਼ਾਲੀ ਢੰਗ ਨਾਲ ਕਰਨ ਦੀ ਤਾਕਤ ਮਿਲੇਗੀ।